ਦੇ ਥੋੜਾ ਕੰਧ ਤੋੜੀ ਗਈ ਹੈ ਇੱਥੇ ਆ ਇਹ ਅੰਦਰ ਕੰਪਲੈਕਸ ਬੁੰਗਾ ਰਾਮ ਗੜੀਆ ਦਾ ਪੌੜੀਆਂ ਥੱਲੇ ਜਾ ਰਹੀਆਂ ਨੇ ਤੇ ਆਪਾਂ ਤੁਹਾਨੂੰ ਥੱਲੇ ਜਾ ਕੇ ਦਿਖਾਵਾਂਗੇ ਕੀ ਸੋ ਜੀ ਮੈਂ ਇੱਕ ਕਮਰੇ ਦੇ ਵਿੱਚ ਆ ਗਿਆ ਹਾਂ ਸੋ ਵੀ ਇਹ ਸਾਨੂੰ ਦੱਸਾ ਸਿੰਘ ਜੀ ਰਾਮ ਗੜੀਆ ਸੋ ਬਈ ਇਹ ਆ ਜੀ ਰਸਤਾ ਗੁੰਗਾ ਰਾਮ ਗੜੀਆ ਨੂੰ ਜਾਣ ਦਾ ਲੰਗਰ ਹਾਲ ਵਾਲੇ ਸਾਈਡ ਤੋਂ बिल्कुल खब्बे बन्नो दी रस्ता निकलता है तुसीं देख सकदे हो। सत श्री अकाल जी सारयां नूं, मेरा नाम है सहजीत सिंह, तुसीं देख रहे हो सहजीत फिल्म। ते अज मैं आया वां तुहानूं बुंगा रामगढ़िया दी हिस्ट्री दे दस्सण बारे, ते इह किन्ने बणाया सी ते किद्दां बणिया सी ते क्यों बणिया सी इहदे बारे दस्सांगा तुहानूं मैं बुंगे रामगढ़िया बारे। ते इह ओह दो टावर ने जो हरिमंदर साहिब कंपलैक्स विच हैगे ने, तुसीं देख सकदे हो किद्दां हैगे ने। ते इहनां दा इतिहास अज जाणांगे ते इहदे पिछे दी हिस्ट्री भी जाणांगे। ते हुण मैं उत्थे आया वां ते लंगर हाल वाले साइड तों रस्ता निकलदा जिहड़ा तुहानूं मैं स्टार्टिंग विच दिखाया सी। ते इह आ जी बुंगे रामगढ़िया, तुहानूं चलदे आंदे जा के देखदे हां। सो जी इत्थों दी स्टार्ट हुंदा बुंगा रामगढ़िया, इह लंगर हाल वाले हुंदा। तो भी तुम देख सकते हो बुंगे रामगढ़िया की इमारत है, बुंगा नंबर टू। ये पिछली साइड मेरे उपर बुंगा नंबर वन है, इसे तुम देख सकते हो थोड़ी बहुत जी दीवार है वो टुटी हुई है, मेरे ख्याल मरम्मत का काम चलता पाया है। तो इधर लंगर हाल बन रहा है नवा, सारा उन्होंने रेनोवेशन की जा रही है तो नवा बनाया गया है। ये जी बुंगा रामगढ़िया, ये है जी गेट, ये तुम देख सकते हो एक खूह लगता पाया मैनू। तो हम आप चलते हैं, सो भी जी मैं हम बुंगा रामगढ़िया के अंदरले कंपलैक्स में आ गया है। तो यह बहुत ही ज़्यादा पुरातन इमारत है, तो सारिया इट्टा तुम देख सकते हो नानकशाही इट्टा ही ने। तो जी ये कंपलैक्स 18वीं सदी के बनया ही, एक वो कंपलैक्स है जो कि हाले भी पुरातन रूप में कायम है। तो इनू महाराजा जस्सा सिंह रामगढ़िया ने बनाया, सरदार जस्सा सिंह रामगढ़िया ने 18वीं सदी के। एक वॉच टावर सन, दो वॉच टावर बनाए गए सन हरिमंदर साहब की सुरक्षा के लिए। तो देख सकते हो पुरातन कन्ना छत, तो जी इस कंपलैक्स में थले एक रस्ता जाता है, तो हम आप चलेंगे पहला। तो थले कहते कि दो तीन मंजिल तक थले जाता है ये कंपलैक्स, तो वो बारे वेखते हैं कि। तो जी ये रस्ता है जो पौड़ियाँ थले जा रही ने, तो आप तुम थले जाके दिखावे की है। देख सकते हो एक सुरंग टाइप बनी हुई है पूरी, पूरा थले जा रहे। सो भी जी आप अंदर आ चुके हैं, तो देख सकते हो पुरातन बनया कंपलैक्स है सारा। तो जी ये जो थड़ा तुम देख सकते हो, इतने जस्सा सिंह रामगढ़िया जी बंदे सन, तो वो अपने संगतान नाल मिलते सन, तो उन्होंने दीवान सजाते सन इतने, ये उ है। ये थड़े के उत्ते बंदे सन जस्सा सिंह रामगढ़िया जी, ये सारा कंपलैक्स उन्होंने बनाया जी। कहते हैं एक दो मंजिला होर थले जाता है, तो वो रस्ता बंद है, पता ही खुला है संगतों लई। तो इतने संगत बहुत घट आती है, तो ज़्यादातर लोगों को पता नहीं है रस्ता किधरों की है। तो तुम्हें मैं डिटेल में दसांगा रस्ता कि पीछे देख सकते हो काफ़ी वड्डा कंपलैक्स बनया है। सो जी मैं एक कमरे के आ गया वहाँ, तो आ एक कमरा है। तो जी हुण मैं इस कमरे के अंदर एंटर हो गया, तो देख सकते पूरा पुरातन पुरानिया कंधा पुरानिया छत्तां,
ਅਤੇ ਇੱਟਾਂ ਵੀ ਦੇ ਸਕਦੇ ਹੋ, 18ਵੀਂ ਸਦੀ ਦੀਆਂ ਇੱਟਾਂ ਨੇ ਆ। ਅਤੇ ਇਹ ਇੱਕ ਕਮਰਾ ਹੈਗਾ, ਅਤੇ ਮੈਨੂੰ ਇਹ ਨਹੀਂ ਪਤਾ ਕਿ ਕਿਸ ਲਈ ਯੂਜ਼ ਕੀਤਾ ਜਾਂਦਾ ਹੈ, ਕਿਉਂਕਿ ਇਹਦਾ ਇਤਿਹਾਸ ਇੱਕ ਮੋਟਾ ਮੋਟਾ ਲਿਖਿਆ ਹੈ ਬਾਹਰ ਹਰਿਮੰਦਰ ਸਾਹਿਬ ਦੇ ਕੰਪਲੈਕਸ ਵਿੱਚ, ਅਤੇ ਇਹ ਪਤਾ ਨਹੀਂ ਕਿਸ ਲਈ ਯੂਜ਼ ਕੀਤਾ ਜਾਂਦਾ ਸੀ। ਇਹ ਕਮਰੇ ਤੁਹਾਨੂੰ ਬਾਹਰ ਚੱਲਦੇ ਆ। ਸੋ ਜੀ, ਇਹ ਖਿੜਕੀਆਂ ਨੇ ਜੋ ਰੋਸ਼ਨੀ ਲਈ ਅਤੇ ਹਵਾ ਲਈ ਯੂਜ਼ ਹੁੰਦੀਆਂ ਨੇ, ਅਤੇ ਇਹ ਸਿੱਧਾ ਹਰਿਮੰਦਰ ਸਾਹਿਬ ਵੱਲ ਨੂੰ ਖੁੱਲ੍ਹਦਾ ਹੈ ਕੰਪਲੈਕਸ। ਅੰਤ ਅੱਗੇ ਸੰਗਤ ਅਤੇ ਸਰੋਵਰ ਹੈ ਉੱਧਰਲੇ ਪਾਸੇ। ਸੋ ਵੀ ਹੁਣ ਮੈਂ ਦੂਸਰੇ ਪਾਸੇ ਆ ਚੁੱਕਿਆ, ਅਤੇ ਇੱਧਰ ਇੱਕ ਖੂਹ ਆ ਏ ਸਾਹਮਣੇ ਮੇਰੀ ਤਰਫ, ਅਤੇ ਇੱਕ ਰਸਤਾ ਥੱਲੇ ਨੂੰ ਜਾ ਰਿਹਾ ਜੋ ਕਿ ਬੰਨ ਅਤੇ ਤਲ ਲੱਗਾ ਹੋਇਆ ਹੈ, ਇੱਕ ਪੌੜੀ ਜਾ ਰਹੀਆਂ ਨੇ ਉੱਤੇ, ਉੱਤੋਂ ਦਿਖਾਉਂਦੇ ਹਾਂ। ਸੋ ਜੀ, ਇਹ ਹੈ ਜੀ ਪੌੜੀਆਂ, ਅਤੇ ਆਹ ਤਾਲਾ ਲੱਗਾ ਹੋਇਆ, ਅਤੇ ਥੱਲੇ ਵੀ ਕਿਤੇ ਮਾਤਾ ਮਾੜੇ ਦਿਖਾ ਦਿੰਦਾ, ਉਹ ਵੇਖੋ ਰੋਸ਼ਨੀ ਚੱਲ ਰਹੀ ਪਰ ਰਸਤਾ ਬੰਦ ਹੈ। ਅਤੇ ਇਹ ਪੌੜੀਆਂ ਉੱਪਰ ਜਾਂਦੀਆਂ, ਵੀ ਜਾ ਕੇ ਦੇਖਾਂਗੇ ਉੱਪਰ ਕੀ ਆ, ਅਤੇ ਉੱਪਰ ਵੀ ਰਸਤਾ ਬੰਦ ਆ ਪੌੜੀਆਂ ਦਾ, ਅਤੇ ਇਹ ਵੀ ਕਿ ਵੇਖ ਲੈਣਾ ਨੀਚੇ। ਉਹ ਜੀ, ਤੁਸੀਂ ਦੇਖਿਆ ਵਾ ਕਿ ਉਹ ਪਿੱਛੇ ਇੱਕ ਰਸਤਾ ਬੰਦ ਹੈਗਾ, ਅਤੇ ਮੰਨਿਆ ਜਾਂਦਾ ਕਿ ਇਹ ਜੋ ਇਮਾਰਤ ਆ ਇਹ 4 ਤੋਂ 5 ਮੰਜ਼ਿਲਾਂ ਥੱਲੇ ਜਾਂਦੀ ਹੈ, ਅਤੇ ਇੱਥੇ ਇੱਕ ਖੂਹ ਵੀ ਹੈਗਾ ਸੀ ਪੁਰਾਣਾ। ਅਤੇ ਜੀ, ਆਹ ਤੁਸੀਂ ਦੇਖ ਸਕਦੇ ਹੋ ਇੱਕ ਸੁਰੰਗ ਜੀ ਮੈਨੂੰ ਲੱਗਦੀ ਪਈ ਹੈ, ਜਾਂ ਖੂਹ ਹੈ ਪੁਰਾਣਾ ਪਤਾ ਨਹੀਂ ਕੀ ਹੈ, ਅਤੇ ਇੱਦਾਂ ਦੀਆਂ ਕਾਫੀ ਚੀਜ਼ਾਂ ਨੇ ਇੱਥੇ। ਸੋ ਜੀ, ਆਹ ਤੁਸੀਂ ਦੇਖਿਆ ਮੇਰੇ ਪਿੱਛੇ ਇੱਕ ਸੁਰੰਗ ਟਾਈਪ ਬਣਿਆ ਹੈ, ਇੱਥੇ ਮੰਨਿਆ ਜਾਂਦਾ ਕਿ ਇੱਕ ਸੁਰੰਗ ਸੀ ਜੋ ਸਿੱਧਾ ਲਾਹੌਰ ਨੂੰ ਜਾਂਦੀ ਸੀ, ਅਤੇ ਆਹ ਤੁਸੀਂ ਦੇਖ ਸਕਦੇ ਹੋ ਉੱਥੇ ਹੈਗੀ ਹੈ। ਅਤੇ ਇੱਕ ਖੂਹ ਆ ਇਹ ਜੋ ਬੋਟ ਕਿਹਾ ਹੈ, ਆਹ ਇਹ ਜੀ ਖੂਹ, ਉਹ ਤਾਂ ਮੈਂ ਦੇਖਾਂਗਾ। ਸੋ ਜੀ, ਤੁਸੀਂ ਖੂਹ ਦੇਖ ਸਕਦੇ ਹੋ, ਬਹੁਤ ਜ਼ਿਆਦਾ ਗਹਿਰਾ, ਅਤੇ ਪਾਣੀ ਨਹੀਂ ਹੈਗਾ ਇਹਦੇ ਵਿੱਚ, ਥੋੜ੍ਹਾ ਬਹੁਤਾ ਸਮਾਨ ਡਿੱਗਾ ਹੋਇਆ ਹੈ। ਇਹ ਹੈ ਜੀ ਜੋ ਤੁਹਾਨੂੰ ਉੱਥੋਂ ਦੀ ਵੀ ਦਿਖਾਇਆ ਸੀ। ਅਤੇ ਜੀ, ਆਹ ਜੀ ਕਮਰਾ ਨੰਬਰ 2, ਅਤੇ ਆਹ ਦੂਸਰਾ ਕਮਰਾ ਹੈ। ਅਤੇ ਜੀ, ਤੁਸੀਂ ਦੇਖ ਸਕਦੇ ਇੱਥੇ ਇੱਕ ਦੂਸਰਾ 2 ਕਮਰੇ ਹੈਗੇ ਨੇ, ਜਿਹੜਾ ਕੰਪਲੈਕਸ ਖੁੱਲ੍ਹਾ ਹੈ ਉੱਥੇ ਉੱਤੇ ਇੱਕ ਖੂਹ ਆ, ਅਤੇ ਇੱਕ ਸੁਰੰਗ ਟਾਈਪ ਬਣੀ ਹੋਈ ਸੀ, ਅਤੇ 3-4 ਰਸਤੇ ਆ ਥੱਲੇ ਆਉਣ ਨੂੰ, ਅਤੇ ਇੱਕ ਜੋ ਰਸਤਾ ਥੱਲੇ ਉਹਨੂੰ ਬੰਦ ਵੀ ਕੀਤਾ ਹੋਇਆ ਹੈ, ਅਤੇ ਉਹ ਉੱਤੇ ਅਲਾਊਡ ਨਹੀਂ ਜਾਣਾ। ਸੋ ਜੀ, ਇਹ ਮੈਨੂੰ ਗੋਲੀਆਂ ਦੇ ਨਿਸ਼ਾਨ ਲੱਗ ਰਹੇ ਆ, ਜੋ ਕਿ 1984 ਦੇ ਹੋ ਸਕਦੇ ਨੇ। ਅਤੇ ਜੀ, ਹੁਣ ਉੱਪਰ ਚੱਲਦੇ ਹਾਂ, ਅਤੇ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਹਾਂ। ਬਾਕੀ ਤਾਂ ਕੰਪਲੈਕਸ ਜੋ ਉੱਪਰਲੀ ਮੰਜ਼ਿਲ 'ਤੇ ਗਏ, ਅਤੇ ਥੱਲੇ ਜੋ ਜੋ ਖੁੱਲ੍ਹਾ ਸੀ ਮੈਂ ਤੁਹਾਨੂੰ ਦਿਖਾ ਤਾ, ਜਿੱਥੇ ਜੱਸਾ ਸਿੰਘ ਰਾਮਗੜੇ ਜੀ ਦਾ ਦੀਵਾਨ ਅਤੇ ਕਮਰੇ ਸਨ, ਅਤੇ ਖੂਹ ਸੀ ਇੱਕ, ਅਤੇ ਇੱਕ ਸੁਰੰਗ ਦਾ ਰਸਤਾ। ਤੁਹਾਨੂੰ ਉੱਪਰ ਦਿਖਾਉਂਦੇ ਕੀ ਆ। ਹੁਣ ਜੀ ਉੱਪਰ ਆ ਗਏ ਆਪਾਂ। ਸੋ ਵੀ ਇਹ ਸਾਨੂੰ ਜੱਸਾ ਸਿੰਘ ਜੀ ਰਾਮਗੜੀਆ, ਜਿਨ੍ਹਾਂ ਨੇ ਇਹ ਕੰਪਲੈਕਸ ਬਣਵਾਇਆ ਸੀ 18ਵੀਂ ਸਦੀ ਦੇ ਵਿੱਚ। ਇਹ ਸਾਰਾ ਉੱਪਰਲਾ ਕੰਪਲੈਕਸ ਆ ਜੀ, ਤੁਸੀਂ ਦੇਖ ਸਕਦੇ ਹੋ ਉੱਪਰਲੀ ਮੰਜ਼ਿਲ ਸਾਰੀ। ਇੱਥੋਂ ਹਰਿਮੰਦਰ ਸਾਹਿਬ ਦੇ ਬਹੁਤ ਸੋਹਣੇ ਦਰਸ਼ਨ ਹੁੰਦੇ ਆ ਜੀ। ਸੋ ਵੀ ਇੱਥੇ ਵੀ 2 ਕਮਰੇ ਨੇ ਉੱਪਰ, ਅਤੇ ਬੰਦ ਪਏ ਨੇ ਜੋ ਕਿ, ਅਤੇ ਬਾਕੀ ਕੰਸਟਰਕਸ਼ਨ ਦਾ ਕੰਮ ਚੱਲਦਾ ਪਰ ਥੋੜ੍ਹਾ ਬਹੁਤ ਆਪਣੇ ਤੁਸੀਂ ਦੇਖ ਸਕਦੇ ਹੋ। ਅਤੇ ਇੱਥੇ ਨਾ ਇੱਕ ਸਿੱਲ ਪਈ ਹੋਈ ਆ ਮੁਗਲਾਂ ਦੇ ਰਾਜ ਦੀ, ਜਦੋਂ ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਸਰਦਾਰ ਭਗੀਰਥ ਸਿੰਘ ਜੀ ਨੇ ਲਾਲ ਕਿਲ੍ਹਾ ਜਿੱਤਿਆ ਸੀ, ਉਦੋਂ ਸਰਦਾਰ ਜੱਸਾ ਸਿੰਘ ਰਾਮਗੜੀਆ ਜੀ ਨੇ ਉੱਥੋਂ ਮੁਗਲਾਂ ਦੀ ਸਿੱਲ ਪੁੱਟੀ ਸੀ, ਜਿੱਥੇ ਮੁਗਲ ਬਾਦਸ਼ਾਹ ਬਹਿ ਕੇ ਦੀਵਾਨ ਆਮ ਲਗਾਉਂਦਾ ਹੁੰਦਾ ਸੀ ਅਤੇ ਲੋਕਾਂ ਨੂੰ ਮਿਲਦਾ ਹੁੰਦਾ ਸੀ। ਉਹ ਸਿਰ ਪੁੱਟ ਕੇ ਜੱਸਾ ਸਿੰਘ ਰਾਮਗੜੀਆ ਜੀ ਇੱਥੇ ਲੈ ਆਏ, ਅਤੇ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਸੁੱਚੀ ਬੋਧੀ ਕਰਤੀ, ਉੱਥੇ ਉਹਨੇ ਫਿਕਸ ਕਰ ਫਿਲ। ਅਤੇ ਜਦੋਂ ਵੀ ਤੁਸੀਂ ਆਓ ਤਾਂ ਆਹ ਇਤਿਹਾਸਿਕ ਜ਼ਰੂਰ ਵੇਖ ਕੇ ਨਾ ਕਿ ਕਿੱਦਾਂ ਸਿੱਖਾਂ ਨੇ ਲਾਲ ਕਿਲ੍ਹਾ ਫਤਿਹ ਕੀਤਾ ਜੀ, ਅਤੇ ਉਹਦੀ ਨਿਸ਼ਾਨੀ ਹਾਲੇ ਵੀ ਹਰਿਮੰਦਰ ਸਾਹਿਬ ਦੇ ਵਿੱਚ ਮੌਜੂਦ ਆ, ਅਤੇ ਤੁਹਾਨੂੰ ਦਿਖਾਉਂਦਾ। ਉਹ ਇਹ ਜੀ ਉਹ ਇਤਿਹਾਸਿਕ ਥਰੋਨ, ਅਤੇ ਇੱਥੇ ਮੁਗਲ ਬਾਦਸ਼ਾਹ ਬੰਦਾ ਹੁੰਦਾ ਸੀ, ਇਹ ਪੁੱਟ ਕੇ ਜੱਸਾ ਸਿੰਘ ਰਾਮਗੜੀ ਜੀ ਨੇ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਹਮਣੇ ਹਰਿਮੰਦਰ ਸਾਹਿਬ ਦੇ ਇੱਥੇ ਉਹ ਸਿੱਲ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ ਇਹ ਪਿੱਲਰ ਕਿੱਡੇ ਸੋਹਣੇ, ਅਤੇ ਨਿਕਾਸ਼ੀ ਹੋਈ ਆ ਪੂਰੀ, ਅਤੇ ਪੂਰਾ ਡਿਜ਼ਾਇਨ ਬਣਿਆ ਇਹਨੇ ਜੋ ਕਿ ਪੁਰਾਣੇ ਸਮੇਂ ਦੀ ਯਾਦ ਦਿਲਾਉਂਦਾ ਹੈ, ਅਤੇ ਸਿੱਖ ਰਾਜ ਦੀ ਸਿੱਖ ਮਿਸਲਾਂ ਦੇ ਟਾਈਮ ਦੀ ਆ ਯਾਦ ਦਿਲਾਉਂਦਾ ਹੈ, ਆਹ ਦੇਖ ਸਕਦੇ ਤੁਸੀਂ। ਅਤੇ ਜੀ ਅੰਮ੍ਰਿਤਸਰ ਦੇ ਵਿੱਚ ਬਹੁਤ ਥੋੜ੍ਹੇ ਕੰਪਲੈਕਸ ਬਚੇ ਆ ਜੋ ਕਿ ਪੁਰਾਤਨ ਇਮਾਰਤਾਂ ਹੀ ਹਨ ਇੱਦਾਂ ਦੀਆਂ, ਅਤੇ ਆਹ ਇੱਕ ਇਮਾਰਤ ਇੱਦਾਂ ਦੀ ਹੈ ਜੋ ਕਿ ਹਰਿਮੰਦਰ ਸਾਹਿਬ ਦੇ ਬਿਲਕੁਲ ਵਿੱਚ ਆ ਮੌਜੂਦ, ਅਤੇ ਜਦੋਂ ਵੀ ਤੁਸੀਂ ਇੱਥੇ ਆਓ ਜ਼ਰੂਰ ਦਰਸ਼ਨ ਕਰਨ ਆਓ ਬੁੰਗਾ ਰਾਮਗੜੀਆ ਦੇ।
जो बुंगे के रस्ते ने उपर जाने वो बंद ने पर पता कोई सिक्योरिटी रीजन के करके बंद किए होंगे उन्होंने जो तो भी इतने आओ या जू देख के आना स्पैशली सेल वेख के जाना तो हरिमंदर साहब के बहुत सोहने दर्शन होंगे देख सकते जी। तो हम जी अभी बाहर चलते हैं ये जी बुंगा राम गढ़िया तो भी ये वीडियो बुंगा राम गढ़िया की तो जिते कि लोग बहुत घट जाते हैं दर्शन करन वेखन तो जो भी आओ तो हरिमंदर साहब अभी जरूर देखने की कोशिश करी करया करो क्योंकि साढ़े इतिहास का पाठ है। तो जो थोड़ी वीडियो वधिया लगी है तो जरूर लाइक करना तो कमेंट करके दसना कि मैं इदा वीडियो होर बनावा कि ना तो मेरे चैनल में सबसक्राइब कर देना धन्यवाद। सो जी ये बुंगा राम गढ़िया रस्ता है हरिमंदर साहब की परिक्रमा वालों जो कि पहला खुला हों बाद बंद कर दिता गया तो हुण तुसीं देख सकते हो जी रात का सीन रात को बहुत ही खूबसूरत नज़ारा होंदा है इत्थों दी हरिमंदर साहब के दर्शन भी बहुत सोहने होंदे आ तुसीं देख ही सकते हो।